ਸ਼੍ਰੀਕਾਲ ਸੁਨੀਲ ਜੀ ਤੁਹਾਡਾ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ ਹੈਲੋ ਤੇ ਤੁਸੀਂ ਇਸ ਮੂਵੀ ਨੂੰ ਡਾਇਰੈਕਟ ਕਰਨ ਜਾ ਰਹੇ ਹੋ ਤੇ ਕੀ ਡਾਇਰੈਕਸ਼ਨਸ ਤੁਸੀਂ ਸੋਚ ਕੇ ਰੱਖੀਆਂ ਹੋਈਆਂ ਨੇ ਕਿ ਤੁਸੀਂ ਇਸ ਮੂਵੀ ਦੇ ਵਿੱਚ ਕੀ ਨਵਾਂ ਦਿਖਾਓਗੇ ਤੁਸੀਂ ਦਰਸ਼ਕਾਂ ਨੂੰ ਦੇਖੋ ਸਿਨੇਮਾ ਹਰ ਡਾਇਰੈਕਟਰ ਜਿਹੜੀ ਵੀ ਫਿਲਮ ਬਣਾਉਂਦਾ ਇੱਕ ਨਵੀਂ ਫਿਲਮ ਦੇ ਹਿਸਾਬ ਨਾਲ ਹੀ ਬਣਾਉਂਦਾ ਨਵਾਂ ਸਿਨੇਮਾ ਠੀਕ ਹੈ ਕੋਸ਼ਿਸ਼ ਕਰਦਾ ਕਿ ਮੈਂ ਕੁਛ ਨਾ ਕੁਛ ਡਿਫਰੈਂਟ ਕਰਾਂ ਅਤੇ ਮੇਰੀ ਵੀ ਇਹੀ ਕੋਸ਼ਿਸ਼ ਹੈ ਕਿ ਮੈਂ ਕੁਛ ਐਸਾ ਅਲੱਗ ਕਰਕੇ ਦੇਵਾਂ ਕਿ ਲੋਕਾਂ ਨੂੰ ਵਧੀਆ ਲੱਗੇ ਔਰ ਲੋਕ ਐਂਟਰਟੇਨ ਸਾਡਾ ਸਭ ਤੋਂ ਪਹਿਲਾਂ ਫੋਕਸ ਹੈ ਫਿਲਮ ਹਿੱਟ ਹੋਏ ਅਤੇ ਐਂਟਰਟੇਨ ਕਰੇ ਲੋਕਾਂ ਨੂੰ ਲੋਕ ਹੱਸ ਕੇ ਰੋਮਾਂਸ ਦੀ ਗੱਲਾਂ ਸਿੱਖੇ ਕੋਈ ਮੈਸੇਜ ਆਉਂਦਾ ਸਾਡੀ ਫਿਲਮ 'ਚ ਮੈਸੇਜ ਲੈ ਕੇ ਜਾਣ ਜਾਂ ਕੋਈ ਚੀਜ਼ ਆਪਾਂ ਭੁੱਲੇ ਹੋਏ ਹਾਂ ਸਪੋਜ਼ ਟੂ ਵੀ ਸਾਡੀ ਫਿਲਮ 'ਚ ਲੋਕ ਕਾਫੀ ਚੀਜ਼ਾਂ ਭੁੱਲ ਚੁੱਕੇ ਆ ਜਾਂ ਛੱਡਤੀਆਂ ਉਹਨਾਂ ਨੇ ਬਟ ਬੜੀਆਂ ਚੀਜ਼ਾਂ ਉਹ ਦਿਲ ਦੇ ਨੇੜੇ ਨੇ ਲੋਕਾਂ ਦੇ ਅਤੇ ਉਹ ਚੀਜ਼ਾਂ ਅਸੀਂ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਆਪਣੀ ਫਿਲਮ ਦੇ ਅੰਦਰ ਔਰ ਬੜੇ ਜੈਨੂਅਨ ਤਰੀਕੇ ਨਾਲ ਜੋ ਸਾਡੀ ਫਿਲਮ ਕਹਿੰਦੀ ਹੈ ਉਸ ਤਰੀਕੇ ਕੀ ਡਿਫਰੈਂਟ ਤੁਸੀਂ ਇਸ ਦੇ ਵਿੱਚ ਮਤਲਬ ਲੈ ਕੇ ਆ ਰਹੇ ਹੋ ਕਨਸੈਪਟ ਜਿੱਦਾਂ ਕਿ ਬਹੁਤ ਡਿਫਰੈਂਟ ਹੈ ਡੋਟ ਮਤਲਬ ਲੱਗ ਰਿਹਾ ਕਿ ਬਹੁਤ ਹੀ ਡਿਫਰੈਂਟ ਹੋਣ ਵਾਲਾ ਹੈ ਅਤੇ ਮਤਲਬ ਇਹਦਾ ਜਵਾਬ ਮੈਂ ਤੁਹਾਨੂੰ ਪਹਿਲਾਂ ਦੇ ਦਿੰਦਾ ਸਾਡੀ ਫਿਲਮ ਅਸੀਂ ਤੁਹਾਨੂੰ ਦੇਖੋ ਮੀਡੀਆ ਨੂੰ ਜਿਹੜੀ ਗੱਲ ਦੱਸ ਰਹੇ ਮੈਰਿਜ ਪੈਲਸ ਟਾਈਟਲ ਦੇ ਨਾਲ ਤੁਹਾਨੂੰ ਸਾਡੀ ਫਿਲਮ ਦਿਖ ਰਹੀ ਹੋਣੀ ਹੈ ਕਿ ਮੈਰਿਜ ਪੈਲਸ ਕੋਈ ਵਿਆਹ ਦੀ ਕਹਾਣੀ ਹੋਣੀ ਹੈ ਬਟ ਅੰਦਰ ਬਹੁਤ ਸਾਰੀ ਡੂੰਘੀ ਚੀਜ਼ਾਂ ਹੈ ਜਿਹੜੀਆਂ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਜਿਹਦੇ ਨਾਲ ਸਾਡੀ ਫਿਲਮ ਬਾਹਰ ਆ ਜਾਏਗੀ ਕਿਉਂਕਿ ਸਾਡੀ ਫਿਲਮ ਦਾ ਇੱਕ ਸਪੈਸ਼ਲ ਥਿੰਗ ਹੈ ਜੋ ਅਸੀਂ ਵੀ ਡੋਂਟ ਵਾਂਟ ਟੂ ਐਕਸਪੋਜ਼ ਦੈਟ ਜੋ ਡੈਫੀਨੇਟਲੀ ਫਿਲਮ ਨੂੰ ਨਵਾਂ ਕਰ ਦੇਗਾ ਔਰ ਲੋਕਾਂ ਨੂੰ ਐਂਟਰਟੇਨ ਕਰੇਗਾ ਔਰ ਇੱਕ ਬੜਾ ਟਵਿਸਟ ਹੈ ਹੋਰ ਕਾਫੀ ਸਾਰੀ ਚੀਜ਼ਾਂ ਬਹੁਤ ਸਾਰਾ ਸਸਪੈਂਸ ਤੁਸੀਂ ਮੂਵੀ ਦੇ ਵਿੱਚ ਆਲਰੇਡੀ ਰੱਖਣਾ ਚਾਹ ਰਹੇ ਹੋ ਹਾਂਜੀ ਹਾਂਜੀ ਸਾਡੇ ਸਸਪੈਂਸ ਨੇ ਵਿੱਚ ਹਲਕੇ ਹਲਕੇ ਜਿਹੇ ਕਿਊਟ ਜਿਹੇ ਸਮਾਰਟ ਜਿਹੇ ਟਵਿਸਟ ਨੇ ਜਿਹੜੇ ਫਿਲਮ ਨੂੰ ਕੈਰੀ ਕਰਦੇ ਔਰ ਆਡੀਅੰਸ ਦੇ ਅੰਦਰ ਇੱਕ ਐਕਸਾਈਟਮੈਂਟ ਬਣਾਉਣਗੇ ਅਤੇ ਡਿਫਰੈਂਟ ਡਿਫਰੈਂਟ ਕਲਰ ਲੋਕਾਂ ਨੂੰ ਜਿਵੇਂ ਕਿ ਸ਼ੈਰੀ ਮਾਨ ਜੀ ਦੀ ਪਹਿਲਾਂ ਪਿਕਚਰ ਆ ਚੁੱਕੀ ਨੇ ਕਾਫੀ ਮੂਵੀਜ਼ ਦੇ ਵਿੱਚ ਉਹ ਗੈਸਟ ਅਪੀਅਰੈਂਸ ਵੀ ਕਰ ਚੁੱਕੇ ਨੇ ਅਤੇ ਕੁਝ ਜ਼ਿਆਦਾ ਨਹੀਂ ਮਤਲਬ ਉਹਨਾਂ ਦੀ ਫਿਲਮਾਂ ਕਰ ਪਾਈਆਂ ਅਤੇ ਤੁਸੀਂ ਕੀ ਮਤਲਬ ਕਿ ਐਜ਼ ਅ ਡਾਇਰੈਕਟਰ ਤੁਸੀਂ ਮਤਲਬ ਉਹਨਾਂ ਨੂੰ ਲੈ ਕੇ ਕੀ ਨਵਾਂ ਸੋਚ ਰਹੇ ਹੋ ਮੈਮ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਔਲਰੇਡੀ ਅਤੇ ਅਸੀਂ ਜਿਹੜਾ ਸ਼ਹਿਰੀ ਭਾਅ ਜੀ ਨੂੰ ਅਸੀਂ ਫਿਲਮ ਪਿੱਚ ਕੀਤੀ ਹੈ ਅਸੀਂ ਇਸ ਤੋਂ ਪਹਿਲਾਂ ਅਸੀਂ ਕਿਸੇ ਹੋਰ ਕਹਾਣੀ 'ਤੇ 5 ਮੰਥ ਅਸੀਂ ਕੰਮ ਕਰ ਰਹੇ ਸੀਗੇ ਇੱਕ ਕਹਾਣੀ ਸੀਗੀ ਉਹ ਕਹਾਣੀ ਮੈਂ ਨਹੀਂ ਦੱਸਣਾ ਚਾਹੂੰਗਾ ਔਰ ਫਿਲਮ ਦਾ ਨਾਮ ਵੀ ਨਹੀਂ ਦੱਸੂੰਗਾ ਕਿਉਂਕਿ ਇਨ ਫਿਊਚਰ ਆਈਲ ਡੂ ਦੈਟ ਬਿਕੋਜ਼ ਉਹ ਅਸੀਂ ਕਿਸੇ ਹੋਰ ਐਕਟਰ ਨੂੰ ਪਿੱਚ ਕੀਤੀ ਸੀ ਫਾਈਵ ਮੰਥ ਅਸੀਂ ਉਸ 'ਤੇ ਵਰਕ ਕੀਤਾ ਉਹ ਕਿਸੇ ਚੀਜ਼ਾਂ ਕਰਕੇ ਵਰਕਆਊਟ ਨਹੀਂ ਹੋ ਪਾਈ ਠੀਕ ਹੈ ਇਸ ਤੋਂ ਬਾਅਦ ਸਾਡੇ ਦਿਮਾਗ 'ਚ ਜਿਵੇਂ ਪੰਜਾਬ 'ਚ ਸਾਰੇ ਕਹਿੰਦੇ ਆ ਕਿ ਸਿੰਗਰਸ ਨੇ ਪਿੱਚ ਟੂ ਸਿੰਗਰਸ ਬਿਕੋਜ਼ ਇੱਥੇ ਐਕਟਰ ਸਿੰਗਰ ਹੀ ਐਕਟਰ ਬਣਦੇ ਹੀਰੋ ਬਣਦੇ ਫਿਲਮਾਂ ਦੇ ਅਤੇ ਅਸੀਂ ਸਾਡੇ ਦਿਮਾਗ 'ਚ ਆ ਸ਼ਹਿਰੀ ਭਾਅ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵਾਏ ਸ਼ਹਿਰੀ ਮਾਨ ਅਸੀਂ ਵੀ ਸੋਚਿਆ ਕਿ ਹਾਂ ਠੀਕ ਹੈ ਅਸੀਂ ਵੀ ਜਾਣਾ ਸੀ ਸਾਡੇ ਕੋਲ ਲਿੰਕ ਸੀਗਾ ਅਤੇ ਸ਼ਹਿਰੀ ਮਾਨ ਨੂੰ ਅਪਰੋਚ ਕਰਨਾ ਸੀ ਫਿਰ ਮੈਂ ਸਾਨੂੰ ਕਿਹਾ ਨਹੀਂ ਇਹ ਜਿਹੜੀ ਸਟੋਰੀ ਅਸੀਂ 5 ਮੰਥ ਜਿਸ 'ਤੇ ਕੰਮ ਕੀਤਾ ਸੇਮ ਸਟੋਰੀ ਅਸੀਂ ਉਹਨਾਂ ਦੇ ਪਿੱਛੇ ਨਹੀਂ ਕਰ ਸਕਦੇ ਸਾਨੂੰ ਐਕਟਰ ਨੂੰ ਅਸੀਂ ਆਪਣੀ ਕਹਾਣੀ ਦੇ ਅਕੋਰਡਿੰਗ ਜਾਂ ਫਿਰ ਐਕਟਰ ਦੇ ਅਕੋਰਡਿੰਗ ਅਗਰ ਕਹਾਣੀ ਲੈ ਕੇ ਜਾਂਦੇ ਹਾਂ ਉਹ ਸਾਡੀ ਮਤਲਬ ਆਈ ਐਮ ਫਰੋਮ ਬੋਲੀਵੁੱਡ ਮੇਰੇ 20 ਸਾਲ ਦਾ ਐਕਸਪੀਰੀਅੰਸ ਹੈ ਜੀ ਬੋਲੀਵੁੱਡ ਦਾ ਆਈ ਹੈਵ ਡਨ ਸੋ ਮੈਨੀ ਬੋਲੀਵੁੱਡ ਥਿੰਗਸ ਤੋਂ ਅਸੀਂ ਦੂਜੀ ਕਹਾਣੀ ਇੱਕ ਲੱਭੀ 15-20 ਦਿਨ ਉਸ 'ਤੇ ਅਸੀਂ ਕੰਮ ਕੀਤਾ ਕਾਫੀ ਸਾਰੀ ਕਹਾਣੀਆਂ ਸੁਣੇ ਸ਼ਹਿਰੀ ਮਾਨ ਦਾ ਸਾਡਾ ਇਹ ਮੀਟਿੰਗ ਡੇ ਹੈ ਅਤੇ ਇਸ ਅਸੀਂ ਕਿਹੜੀ ਕਹਾਣੀ ਲੈ ਕੇ ਜਾਈਏ ਕਿ ਸ਼ਹਿਰੀ ਮਾਨ ਹਾਂ ਕਰਦੇ ਕਿਉਂਕਿ ਸਾਨੂੰ ਪਤਾ ਸੀ ਜਿਹੜੀ ਕਹਾਣੀ 'ਤੇ ਅਸੀਂ 5 ਮਹੀਨੇ ਤੋਂ ਕੰਮ ਕਰ ਰਹੇ ਸੀ ਉਹ ਕਹਾਣੀ ਸ਼ਹਿਰੀ ਮਾਨ ਨੂੰ ਨਹੀਂ ਸੂਟ ਕਰਦੀ ਅਸੀਂ ਜਾ ਕੇ ਕਹਿ ਦਾਂਗੇ ਅਗਲਾ ਚਲੋ ਸਿੰਗਰ ਨੇ ਅਗਰ ਰਿਲੇਸ਼ਨ ਜਾਂ ਫਿਰ ਅਸੀਂ ਐਕਸਪਲੇਨ ਕਰੀਏ ਬੰਦਾ ਹਾਂ ਵੀ ਕਰਦੇ ਪਰ ਉਹ ਕਰੈਕਟਰ ਸੂਟ ਕਰਨਾ ਚਾਹੀਦਾ ਉਹ ਕਹਾਣੀ ਅਸੀਂ ਉਹਨਾਂ ਨੂੰ ਨਹੀਂ ਪਿੱਚ ਕੀਤੀ ਇੱਕ ਨਵੀਂ ਸਾਡੇ ਕੋਲ ਸਡਨਲੀ ਕਹਾਣੀ ਆਈ ਠੀਕ ਹੈ ਰਾਕੇਸ਼ ਨਾਲ ਆਪਣੀ ਫਿਲਮ ਦੇ ਰਾਈਟਰ ਰਾਕੇਸ਼ ਧਵਨ ਨਾਲ ਕਾਫੀ ਸਾਰੀ ਸੀਟਿੰਗਸ ਹੋਈਆਂ ਅਸੀਂ ਵਾਰ ਵਾਰ ਸੋਚੀ ਹਾਂ ਜੀ ਇਹ ਜਿਹੜਾ ਫਿਲਮ ਦਾ ਹੀਰੋ ਹੈ ਉਹ ਸੂਟ ਕਰਦਾ ਸ਼ਹਿਰੀ ਮਾਨ ਨੂੰ ਕਾਫੀ ਡਿਸਕਸ ਕੀਤੀ ਉਹਨਾਂ ਨੂੰ ਸੋਚ ਕੇ ਇਹ ਕਹਾਣੀ ਸਪੈਸ਼ਲੀ ਉਹਨਾਂ ਵਾਸਤੇ ਬਣਾਈ ਉਹਨਾਂ ਲਈ ਅਸੀਂ ਕਹਾਣੀ ਲੱਭੀ ਅਸੀਂ ਉਹ ਜਿਹੜੀ 5 ਮਹੀਨੇ ਜਿਹੜੀ ਜਿਸ ਕਹਾਣੀ 'ਤੇ ਅਸੀਂ ਕੰਮ ਕਰ ਰਹੇ ਸੀ ਉਹ ਕਹਾਣੀ ਅਸੀਂ ਸਾਈਡ 'ਤੇ ਰੱਖੀ ਠੀਕ ਹੈ ਉਹ ਅਸੀਂ ਐਕਸਪਰਟ ਜਾਂ ਦੂਜੇ ਐਕਟਰਾਂ ਨੂੰ ਜਿਹੜੀ ਅਪਰੋਚ ਕੀਤੀ ਸੀ ਉਸ ਮੂਵੀ ਬਾਰੇ ਕੁਝ ਦੱਸਣਾ ਚਾਹੋਗੇ ਤੁਸੀਂ ਜਿਹੜੀ ਉਹ ਜਿਹੜੀ ਸੀਗੀ ਮੈਮ ਉਹ ਦੇਖ ਉਹ ਵੀ ਰੋਮਾਂਟਿਕ ਫਿਲਮ ਸੀ ਮੇਰੀ ਮੈਂ ਆਈ ਆਲਸੋ ਬਿਲੀਵ ਇਨ ਕੋਮੇਡੀ ਰੋਮਾਂਸ ਹੈ ਨਾ ਫੈਮਿਲੀ ਡਰਾਮਾ ਬਿਕੋਜ਼ ਮੈਂ ਚਾਹੁੰਦਾ ਕਿ ਮੈਂ ਇੱਦਾਂ ਦੀ ਫਿਲਮਾਂ ਬਣਾਵਾਂ ਜਿਹਦੇ 'ਚ ਖੂਨ ਖਰਾਬਾ ਜਾਂ ਕਿਸੇ ਤਰ੍ਹਾਂ ਦੇ ਹੈ ਨਾ ਇਸ਼ੂਜ਼ ਨਾ ਹੋਣ ਔਰ ਆਡੀਅੰਸ ਨੂੰ ਐਂਟਰਟੇਨ ਕਰੇ ਔਰ ਲੋਕ ਹੱਸ ਕੇ ਜਾਣ ਪਿਆਰ ਮੁਹੱਬਤ ਦੀ ਗੱਲ ਜਾਂ ਕੋਈ ਹਲਕਾ ਜਿਹਾ ਇੱਕ ਕਿਊਟ ਜਿਹਾ ਮੈਸੇਜ ਕਿ ਆਈ ਡੋਂਟ ਵਾਂਟ ਟੂ ਟੀਚ ਐਨੀਵਨ ਠੀਕ ਹੈ ਅਤੇ ਅਸੀਂ ਫਿਰ ਸ਼ਹਿਰੀ ਭਾਅ ਜੀ ਨੂੰ ਇਹ ਕਹਾਣੀ ਪਿੱਚ ਕੀਤੀ ਹੀ ਲਾਈਕ ਮਾਈ ਸਟੋਰੀ ਆਈਡੀਆ ਹੀ ਸੈਡ ਕਿ ਸੁਨੀਲ ਆਪਾਂ ਇੱਕ ਹੋਰ ਸੀਟਿੰਗ ਕਰਦੇ ਹਾਂ ਅਸੀਂ ਇੱਕ ਹੋਰ ਸੀਟਿੰਗ ਕੀਤੀ ਫਿਰ ਇੱਕ ਹੋਰ ਕਾਫੀ ਸਾਰੀ ਸੀਟਿੰਗਸ ਕੀਤੀਆਂ ਫਿਰ ਸ਼ਹਿਰੀ ਭਾਅ ਜੀ ਨੂੰ ਲੱਗਿਆ ਕਿ ਯਾਰ ਇਹ ਕਰੈਕਟਰ ਮੇਰਾ ਹੈ ਅਤੇ ਡੈਫੀਨੇਟਲੀ ਮੈਨੂੰ ਕਰਨਾ ਚਾਹੀਦਾ ਕਿ ਉਹਨਾਂ ਨੂੰ ਲੱਗਿਆ ਕਿ ਇਹ ਕਿਸੇ ਸਿੰਗਰ ਕੋਲ ਨਹੀਂ ਆਏ
ਐਜ਼ ਏ ਡਾਇਰੈਕਟਰ ਜਾਂ ਐਜ਼ ਏ ਰਾਈਟਰ ਅਸੀਂ ਕਿਸੇ ਸਿੰਗਰ ਕੋਲ ਨਹੀਂ ਗਏ ਸੀ, ਅਸੀਂ ਸ਼ੈਰੀ ਮਾਨ ਦੇ ਇੱਕ ਕਿਊਟ ਫੇਸ ਕੋਲ ਗਏ ਸੀ ਜਿਹੜਾ ਸਾਡੀ ਫਿਲਮ 'ਚ ਵਰਕ ਕਰਦਾ ਹੈ ਜੈਨੂਅਨਲੀ। ਬੇਸਿਕਲੀ ਉਹਨਾਂ ਦੇ ਕੈਰੈਕਟਰ ਨੂੰ ਪ੍ਰੋਪਰ ਫੋਕਸ ਕੀਤਾ ਡਿਫਾਈਨ ਕਰਕੇ ਗਏ। ਉਹ ਸ਼ੈਰੀ ਮਾਨ ਭਾਅ ਜੀ ਔਲਰੇਡੀ ਕਾਫੀ ਫਿਲਮਾਂ ਉਹ ਕਹਿ ਰਹੇ ਸੀ, ਕਹਿੰਦੇ ਮੈਂ ਕਹਾਣੀਆਂ ਸੁਣ ਸੁਣ ਕੇ ਮੈਨੂੰ ਹੈਂਗ ਓਵਰ ਹੋ ਗਿਆ, ਹਰ ਹਫ਼ਤੇ ਮੈਂ 7 ਦਿਨ ਆਉਂਦੇ ਉਹ 8 ਕਹਾਣੀਆਂ ਸੁਣਦੇ ਨੇ। ਕਹਿੰਦੇ ਕਈ ਵਾਰ ਮੈਂ ਸੋ ਜਾਂਦਾ ਕਿ ਮੈਨੂੰ ਕਹਾਣੀ ਨਹੀਂ ਸਮਝ ਆਉਂਦੀ ਹੈ, ਮੈਨੂੰ ਮੇਰਾ ਕਰੈਕਟਰ ਨਹੀਂ, ਮੈਨੂੰ ਐਂ ਲੱਗਦਾ ਮੈਨੂੰ ਐਜ਼ ਏ ਸਿੰਗਰ ਯੂਜ਼ ਕਰ ਰਹੇ ਨੇ ਬੰਦੇ। ਅਤੇ ਉਸ ਹਿਸਾਬ ਨਾਲ ਕਾਫੀ ਲੋਕ ਆਉਂਦੇ ਨੇ ਜਾਂਦੇ ਨੇ ਅਤੇ ਸਾਡੀ ਕਹਾਣੀ ਉਹਨਾਂ ਨੂੰ ਅੱਛੀ ਲੱਗੀ। ਹੀ ਸੈਡ ਕਿ ਮੈਂ ਡਿਜ਼ਰਵ ਕਰਦਾ ਅਤੇ ਤੁਸੀਂ ਇਹ ਫਿਲਮ ਬਣਾਓ। ਅਤੇ ਮੈਂ ਵੀ ਉਹਨੂੰ ਦੱਸਿਆ ਮੇਰੀ ਡੈਬਿਊ ਫਿਲਮ ਹੈ ਸਰ, ਆਰ ਯੂ ਐਗਰੀ ਫੋਰ ਦਿਸ, ਹੈ ਨਾ। ਮੈਂ ਕਿਹਾ ਮੇਰੇ ਲਈ ਵੀ ਇਸੀ ਮੂਵੀ ਤੋਂ ਡੈਬਿਊ ਕਰਨ ਜਾ ਰਹੇ ਜੀ ਮੈਮ, ਸ਼ਹਿਰੀਮਾਨ ਦਾ ਵੀ ਮੇਰੇ 'ਤੇ ਫੇਥ ਕਰਨਾ, ਹੈ ਨਾ, ਮੇਰੇ ਪ੍ਰੋਡਿਊਸਰ ਨੇ ਜਿਵੇਂ ਮੇਰੇ 'ਤੇ ਫੇਥ ਕੀਤਾ, ਹੈ ਨਾ, ਉਹ ਵੀ ਇੱਕ ਵੱਡੀ ਗੱਲ ਸੀ। ਫਿਰ ਸਾਡੇ ਪ੍ਰੋਡਿਊਸਰ ਨੂੰ ਸੈਟਿਸਫਾਈਡ ਕਰਨਾ ਕਿ ਉਹ ਕਹਾਣੀ ਅਸੀਂ 5 ਮਹੀਨੇ ਜਿਸ 'ਤੇ ਕੰਮ ਕੀਤਾ ਉਹ ਅਸੀਂ ਸਾਈਡ 'ਚ ਰੱਖ ਕੇ ਅਸੀਂ ਸ਼ਹਿਰੀਮਾਨ ਨੂੰ ਨਵੀਂ ਪ੍ਰੋਡਿਊਸਰਸ ਦਾ ਵੀ ਸਾਡੇ ਕੁਐਸਚਨ ਸੀ ਕਿਵੇਂ ਕਿਵੇਂ ਅਸੀਂ ਸਰਵਾਈਵ ਕਰਕੇ ਸ਼ਹਿਰੀਮਾਨ ਸਾਨੂੰ ਅਸੀਂ ਇਹ ਕਹਾਣੀ ਪਿੱਚ ਕੀਤੀ ਲਾਈਕ ਮੈਸਟ। ਸਰ ਵਿਸ਼ ਕਰਦੇ ਹਾਂ ਕਿ ਤੁਹਾਡੀ ਉਹ ਵਾਲੀ ਸਟੋਰੀ ਵੀ ਅੱਗੇ ਵਧੇ ਅਤੇ ਤੁਸੀਂ ਬਹੁਤ ਜਲਦ ਸਾਨੂੰ ਉਹ ਸਟੋਰੀ ਦੇ ਲਈ ਪ੍ਰੈਸ ਕਾਨਫਰੰਸ ਕਰੋ। ਥੈਂਕ ਯੂ। ਇਹ ਮੀਡੀਆ ਤਾਂ ਬਹੁਤ ਬੜਾ ਹੱਥ ਹੁੰਦਾ ਸਾਨੂੰ ਡਾਇਰੈਕਟਰ ਬਣਾਉਣ 'ਚ ਅਤੇ ਹੀਰੋ ਨੂੰ ਹੀਰੋ ਬਣਾਉਣ 'ਚ ਅਤੇ ਐਕਟਰ ਨੂੰ ਐਕਟਰ ਬਣਾਉਣ 'ਚ। ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਹਰਸ਼।